नमस्कार, मैं मुकेश वत्स पब्लिक एशिया में आपका स्वागत करता हूं। चंडीगढ़ में पंजाब विधानसभा पर आज विपक्ष ने जोरदार प्रदर्शन किया। प्रदर्शन के बाद आम आदमी पार्टी और अकाली दल के नेताओं ने प्रेस कॉन्फ्रेंस भी की, वहीं कांग्रेस के नेताओं ने जवाब में भी प्रेस कॉन्फ्रेंस की। कांग्रेस की तरफ से राजा वाधवन और सुखविंदर ने प्रेस कॉन्फ्रेंस कर विपक्ष को जवाब दिया। विपक्ष के प्रदर्शन से सरकार परेशानी में आ गई है। वहीं आज सिद्धू ने कांग्रेस मुख्यालय पर सोनिया गांधी से मुलाकात कर कांग्रेस की मुसीबत को और बढ़ा दिया। तो चीन दे विच कोरोना वायरस होया सारा नु पता है, पर ये भी सारे जान गए भी पंजाब सरकार नु करो ना वायरस होया भी कोई काम नहीं करना हैगा। तो मुख्यमंत्री साहब ते वित्त मंत्री साहब इस नीति की इस बीमारी की बुरी तरह लपेट में आ चुके हैं। उसका इलाज करने वास्ते ये तरीके लभे हैं। असीं ने भी अंदर भी सरकार का इलाज करांगे जगावांगे, तो बाहर भी ये याद करा रहे हैं भी पंजाब का मुलाजम 5,000 करोड़ रुपए दी डीए दी किश्तां बकाया हो गई, उहदियां कदों जारी करोगे तुसीं? अज आर्थिक तशद्दुद के रूप में तुहाडियां नीतियां उहदे ते काम कर रही हैं। तो फिर पे कमीशन दीआं सिफारशां कल सीएम साहब कह गए भी अगले साल तक लमका गए उस चीज़ नूं। अज बेरोज़गार अध्यापक धरनिया ते बैठे हैं, तो स्कूल बिना टीचर्स तो ने। आंगनवाड़ी वर्करां दीआं आशा वर्करां दीआं मंगां जिहड़ियां हैगियां उहनां उह बहुत मुख मुद्दा। तो फिर ईटीटी टैट जिहड़े पास टीचर्स ने साडे उन्हों का बहुत वड्डा मुद्दा। कहण तो भाव भी मुलाजम वर्ग 200 रुपए का जजिया टैक्स जिहड़ा मुलाजमां दीआं जेबां चों पाउण दी थां ते कढ रहे ने, बल्कि डीए दीआं किश्तां दे नहीं रहे, उन्हां दे जेबां चों कढ रहे ने। सो इह सारे मुद्दे ने जिहड़े जगाण आए हैं भी जे मुलाजम पंजाब दा जे तुसीं उहदे उह अज बड़ी मानसिक पीड़ा दे विचों लंघ रहे जिन्हें सरकार दीआं नीतियां जिहड़ियां हैगियां लोकां तक पहुँचाउणियां हुंदियां, जे उह इस तरह की मानसिक पीड़ा थले होगा तां किवें लागू करूगा सरकार दे प्रोग्राम्स नूं? इहनां दे विच कोरोना वायरस महीने दा आया होया, पर साडी सरकार कांग्रेस सरकार दे विच तां करो ना भी किसी का कम कोई ना करो, वो वायरस है जिहड़ा पिछले 3 साल तो आया। इस करके जो सीएम साहब ने कहा सही कहा। सो फिर मैनू फिक्र हुई, मैं जे कि वायरस सानू भी ना चिंबड़ जे, इस करके आपदे आप नू ते आपदे लोकां नू उहनां दे मुद्दे नू बचाउण दे लई मैं आप भी मास्क पाए ने और आपके साथियों को पहना है, ताकि क्योंकि प्रिवेंशन इज बैटर दैन क्योर। सो इस करके असं अज मास्क पहन के प्रोटेस्ट कर जा रहे हैं। अच्छा, होर कि मुद्दे चुकोगे इस अलावा? आवारा पशुओं को लेकर आवारा पशुओं का भी इशू है जी। साडा जिहड़े किसान खुदकुशियां हो रही ने, कैप्टन अमरिंदर सिंह आपके कर्जा माफी के वादे तो मुकर गए, जिहड़े खेत मजदूर ने, यह सारे इशूज ने जिहड़े अज असीं रेज करने ने। की नौकरियां देनियां सी अज तक उन्हां दा मसला हल नहीं कीता, 3 साल पूरे हो गए, उन्हां नूं पक्के करो। ये सारे ही मुद्दे लैके होर भी कई अनगिनत मुद्दे ने जिहड़े असीं लैके आए हैं, जिहड़े मुलाजमां ते ਟੱਕਾ ਕੀਤਾ, ਪਰਚੇ ਦਿੱਤੇ ਆ, ਕੁੱਟਮਾਰ ਕੀਤੀ ਆ, ਉਹ ਪਰਚੇ ਵਾਪਸ ਲਓ ਤੇ ਜਿਹੜੇ ਅਫਸਰਾਂ ਨੇ ਉਹਨਾਂ ਨਾਲ ਇਹ ਧੱਕਾ ਕੀਤਾ ਉਹਨਾਂ ਤੇ ਬਣਦੀ ਕਾਰਵਾਈ। ਦੇਖੋ ਅੰਦਰ ਪੱਖਪਾਤੀ ਰਵੱਈਆ, ਕੱਲ ਵੀ ਜਦ ਅਸੀਂ ਸੀਐਮ ਸਾਹਿਬ ਨੇ 12 ਲੱਖ ਨੌਕਰੀ ਦੀ ਗੱਲ ਕੀਤੀ, ਅਸੀਂ ਲਿਖਤੀ ਜਵਾਬ ਉਹਨਾਂ ਦਾ ਉਹਨਾਂ ਨੂੰ ਵਿਖਾਉਣਾ ਚਾਹੁੰਦੇ ਸੀ ਕਿ ਤੁਹਾਡੀ ਸਰਕਾਰ ਦਾ ਲਿਖਤੀ ਜਵਾਬ ਹੈ ਕਿ 33,000 ਨੌਕਰੀ ਅਸੀਂ 3 ਸਾਲਾਂ 'ਚ ਦਿੱਤੀ। ਸਾਨੂੰ ਸਪੀਕਰ ਸਾਹਿਬ ਨੇ ਕਿਹਾ ਕਿ ਤੁਸੀਂ ਅਖੀਰ 'ਚ ਬੋਲਿਓ, ਅਸੀਂ ਚੁੱਪ ਕਰਕੇ ਬਹਿ ਗਏ, ਸਤਿਕਾਰ ਕੀਤਾ ਸਪੀਕਰ ਸਾਹਿਬ, ਮਗਰ ਅਖੀਰ 'ਚ ਤੁਸੀਂ ਵੇਖ ਲਿਆ ਸਪੀਕਰ ਸਾਹਿਬ ਨੇ ਸਾਡੀ ਗੱਲ ਤੱਕ ਨਹੀਂ ਸੁਣੀ। ਅਤੇ ਜੇ ਅੰਦਰ ਗੱਲ ਨਹੀਂ ਕਰਨ ਦੇਣੀ ਤਾਂ ਅਸੀਂ ਬਾਹਰ ਵੀ ਗੱਲ ਕਰਾਂਗੇ, ਜਿੰਨੀ ਅਸੀਂ ਗੱਲ ਅੰਦਰ ਕਰ ਸਕਦੇ ਅੰਦਰ ਵੀ ਕਰਾਂਗੇ। ਜਿਹੜਾ ਪਲੇਟਫਾਰਮ ਸਾਨੂੰ ਮਿਲ ਜੂ, ਅਸੀਂ ਇਹ ਕਰੋਨਾ ਵਾਇਰਸ ਜਿਹੜਾ ਇਹ ਸਰਕਾਰ ਨੂੰ ਹੋਇਆ ਉਹਨੂੰ ਜਗਾਉਣ ਦਾ ਕੰਮ ਜ਼ਰੂਰ ਕਰਾਂ। ਨਹੀਂ ਕਰਨਗੇ ਜੀ, ਕੱਲ ਸੀਐਮ ਸਾਹਿਬ ਨੇ ਸਪਸ਼ਟ ਕਰਤਾ ਕਿ ਇਹ ਅਗਲੇ ਸਾਲ ਤੱਕ ਗੱਲ ਪਾਤੀ ਹੈ, ਮਤਲਬ ਕਿ ਜਦ ਅਖੀਰਲਾ ਇਲੈਕਸ਼ਨ ਈਅਰ ਆਊਗਾ, ਜਦ ਮਹੀਨਾ ਰਹਿ ਜਾਣਾ, ਤਦ ਇੱਕ ਕੱਲਾ ਇੱਕ ਫਾਰਮੈਲਿਟੀ ਕਰ ਦੇਣਗੇ, ਲਾਗੂ ਨਹੀਂ ਕਰਨੀ। ਅਸੀਂ ਵਾਰ ਵਾਰ ਕਹਿ ਰਹੇ ਹਾਂ ਕਿ ਚਾਈਨਾ 'ਚ ਹੋਇਆ ਕੋਰੋਨਾ ਵਾਇਰਸ, ਪੰਜਾਬ ਦੀ ਕਾਂਗਰਸ ਸਰਕਾਰ ਨੂੰ ਹੋਇਆ ਕੋਰੋਨਾ ਵਾਇਰਸ, ਕਿ ਕੋਈ ਕੰਮ ਨਹੀਂ ਕਰਦਾ। ਇਹ ਸਰਕਾਰ ਸੁੱਤੀ ਪਈ ਆ, ਇਹਨਾਂ ਨੇ ਕੰਟਰੈਕਚੁਅਲ ਇੰਪਲੋਈਜ਼ ਨਾਲ ਆਪਣੇ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਕਿ ਪਹਿਲੀ ਕੈਬਨਿਟ ਮੀਟਿੰਗ 'ਚ ਤੁਹਾਨੂੰ ਪੱਕੇ ਕਰ ਦਿਆਂਗੇ। ਅੱਜ 3 ਸਾਲ ਬੀਤ ਗਏ, ਉਹਨਾਂ ਨਾਲ ਮੀਟਿੰਗ ਨਹੀਂ ਕਰ ਰਹੇ। ਫਿਰ ਇਹਨਾਂ ਨੇ 5,000 ਕਰੋੜ ਡੀਏ ਦੀਆਂ ਕਿਸ਼ਤਾਂ ਇਹ ਰੋਕ ਕੇ ਬਹਿ ਗਏ ਆ, ਦਿੰਦੇ ਹੀ ਨਹੀਂ, ਖਾਈ ਗਏ ਆ। ਮੁਲਾਜ਼ਮ ਬੈਕਬੋਨ ਹੈ ਸਰਕਾਰ ਦੀ, ਜੇ ਮੁਲਾਜ਼ਮ ਹੈਪੀ
ਤੇ ਸੁਭਾਵਿਕ ਹੈ ਖੁਸ਼ ਐਟਮੋਸਫੇਅਰ 'ਚ ਹੈਪੀ ਐਟਮੋਸਫੇਅਰ 'ਚ ਕੰਮ ਕਰਨਗੇ ਉਹਦੇ ਸਿੱਟੇ ਸਰਕਾਰ ਵਾਸਤੇ ਪਬਲਿਕ ਵਾਸਤੇ ਵਧੀਆ ਹੋਣਗੇ ਈਟੀਟੀ ਟੀਚਰ ਆਸ਼ਾ ਵਰਕਰ ਆਂਗਨਵਾੜੀ ਵਰਕਰ ਹਰੇਕ ਦਾ ਮੁੱਦਾ ਲੈ ਕੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਰੋਜ਼ ਇਹਨਾਂ ਨੂੰ ਘੇਰੇ ਪੈ ਰਹੇ ਆ ਇਹ ਉਹਨਾਂ ਨੂੰ ਸੁਣਦੇ ਨਹੀਂ ਕਦੇ ਗਾਲਾਂ ਕੱਢਦੇ ਆ ਕਦੇ ਕੁੱਟਦੇ ਆ ਕਦੇ ਬੇਇੱਜ਼ਤ ਕਰਦੇ ਆ ਉਹ ਸਾਰੇ ਮੁੱਦੇ ਲੈ ਕੇ ਆਏ ਆ ਫਿਰ ਵੱਡੀ ਗੱਲ ਇਨਕਮ ਟੈਕਸ ਪਈ ਹੈ ਇੱਕ ਮੁਲਾਜ਼ਮ ਉੱਤੇ ਤੁਸੀਂ ਜਜ਼ੀਆ ਲਾਤਾ ਪ੍ਰੋਫੈਸ਼ਨਲ ਟੈਕਸ ਉਹ ਵਾਪਸ ਲਓ ਜਦ ਕੋਈ ਸਹੂਲਤ ਦੇਣੀ ਨਹੀਂ ਉੱਤੋਂ ਉਹਨੂੰ ਡਬਲ ਟੈਕਸੇਸ਼ਨ ਅਸੀਂ ਇਸ ਗੱਲ ਦੇ ਵੀ ਖਿਲਾਫ਼ ਹਾਂ ਫਿਰ ਟੀਚਰਾਂ ਦੀਆਂ ਤਨਖਾਹਾਂ 45,000 ਤੋਂ 15,000 ਕਰਤੀਆਂ ਉਹਨਾਂ ਨੂੰ ਪਰਮਨੈਂਟ ਕਰੋ ਉਹਨਾਂ ਦੀ ਤਨਖਾਹਾਂ ਵਧਾਓ ਇਹ ਸਾਰੇ ਮੁੱਦੇ ਮੁਲਾਜ਼ਮਾਂ ਦੇ ਲੈ ਕੇ ਅਸੀਂ ਆਏ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਕੋਈ ਇਹੋ ਜਿਹਾ ਡਾਕਟਰ ਲੱਭਿਆ ਜਾਵੇ ਜਿਹੜਾ ਇਸ ਸਰਕਾਰ ਨੂੰ ਜਿਹੜਾ ਕਰੋਨਾ ਵਾਇਰਸ ਕੁਛ ਨਾ ਕਰੋਨਾ ਵਾਇਰਸ ਇਹਨਾਂ ਦਾ ਕੋਈ ਇਲਾਜ ਕਰ ਸਕੇ ਭਾਵੇਂ ਚੀਨ ਤੋਂ ਲਿਆਓ ਭਾਵੇਂ ਅਮਰੀਕਾ ਤੋਂ ਲਿਆਓ ਭਾਵੇਂ ਸਾਰੀ ਸਰਕਾਰ ਨੂੰ ਉੱਥੇ ਭੇਜ ਦਿਓ ਮਗਰ ਇਹ ਲੋਕਾਂ ਦੇ ਦਰਦ ਨੂੰ ਮੁਲਾਜ਼ਮਾਂ ਦਿਆਂ ਨੂੰ ਕਿਸਾਨਾਂ ਦਿਆਂ ਨੂੰ ਨੌਜਵਾਨਾਂ ਦਿਆਂ ਨੂੰ ਐਸਸੀ ਭਾਈਚਾਰੇ ਨੂੰ ਵੱਡੇ ਬਿੱਲਾਂ 'ਤੇ ਜਿਹੜੇ ਮੋਟੇ ਮੋਟੇ ਬੇਲੇ ਭੇਜ ਰਹੇ ਬਿਜਲੀ ਦੇ ਉਹਨਾਂ ਲੋਕਾਂ ਦੀ ਮੁਸ਼ਕਲਾਤਾਂ ਨੂੰ ਸਮਝਦੇ ਹੋ ਉਹਦਾ ਹੱਲ ਕਰਨ ਦੇਖੋ ਅਸੀਂ ਕੱਲ੍ਹ ਸਾਨੂੰ ਸਪੀਕਰ ਸਾਹਿਬ ਨੇ ਪਹਿਲਾਂ ਸੱਦਿਆ ਅਤੇ ਕਿਹਾ ਸਾਨੂੰ ਲੀਡਰ ਆਫ ਦੇ ਹਾਊਸ ਨੂੰ ਡਿਸਟਰਬ ਨਾ ਕਰੋ ਅਸੀਂ ਕਿਹਾ ਬਿਲਕੁਲ ਨਹੀਂ ਕਰਦੇ ਮਗਰ ਇੱਕ ਸ਼ਰਤ ਹੈ ਕਿ ਸਾਡੇ ਜਿਹੜੇ ਸਵਾਲ ਹੈ ਉਹਨਾਂ ਦੇ ਜਵਾਬ ਜ਼ਰੂਰ ਆ ਜਾਣ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ ਅਖੀਰ 'ਚ ਆ ਜਾਣ ਚਲੋ ਬੋਲਦਿਆਂ ਕੈਪਟਨ ਸਾਹਿਬ ਨੇ ਫਿਰ ਉਹ ਝੂਠ ਦਰਾਸਤਾ ਕਿ 12 ਲੱਖ ਨੂੰ ਨੌਕਰੀ ਦਿੱਤੀ ਹੈ ਸਾਡੇ ਕੋਲ ਲਿਖਤੀ ਜਵਾਬ ਹੈ ਜਿਹ 'ਚ ਕਿਹਾ ਕਿ 33,600 ਨੂੰ ਸਰਕਾਰੀ ਨੌਕਰੀ 3 ਸਾਲਾਂ 'ਚ ਮਿਲੀ ਹੈ ਉਹ ਜਵਾਬ ਦੇਈ ਨੌਕਰੀਆਂ ਵਾਲਾ ਤੇ ਨਹੀਂ 33,600 ਪੱਕੀ ਅਤੇ 27,000 ਕੰਟਰੈਕਚੁਅਲ ਜਿਹੜੀ ਕੰਟਰੈਕਚੁਅਲ ਹੈ ਮਤਲਬ ਫਿਰ ਕੱਚੇ ਜਦੋਂ ਮਰਜ਼ੀ ਕੱਢ ਦਿਓ ਸੋ 33,000 ਪੱਕੀ ਹੈ ਅਸੀਂ ਉਹਨਾਂ ਦਾ ਲਿਖਤੀ ਜਵਾਬ ਉਹਨਾਂ ਨੂੰ ਵਿਖਾਉਣਾ ਸੀ ਜਿਹੜਾ ਸਾਨੂੰ ਨਹੀਂ ਵਿਖਾਉਣ ਦਿੱਤਾ ਸਾਡੇ MLA ਨੇ ਬਲਦੇਵ ਖਹਿਰਾ ਜੀ ਪਵਨ ਕੁਮਾਰ ਟੀਨੂ NK ਸ਼ਰਮਾ ਆਹ ਜਵਾਬ ਹੈ 57,905 ਉਹਦੇ 'ਚ 33,666 ਰੈਗੂਲਰ 24,239 ਕੰਟਰੈਕਚੁਅਲ ਇਹ ਜਵਾਬ ਹੈ ਸਰਕਾਰ ਦਾ ਹੁਣ ਸਰਕਾਰ ਇੱਕ ਜਵਾਬ ਦੇ ਰਹੀ ਆ ਮੁੱਖ ਮੰਤਰੀ ਸ਼ਰੇਆਮ ਝੂਠ ਬੋਲ ਰਿਹਾ ਅਤੇ ਅਸੀਂ ਆਪਦਾ ਰੋਸ ਕੀਤਾ ਸਪੀਕਰ ਸਾਹਿਬ ਫਿਰ ਕਹਿੰਦੇ ਅਖੀਰ 'ਚ ਬੋਲ ਦਿਓ ਅਖੀਰ 'ਚ ਤੁਸੀਂ ਵੇਖ ਹੀ ਲਿਆ ਬੋਲਣ ਹੀ ਨਹੀਂ ਦਿੱਤਾ ਜਿਹੜਾ ਪੱਖਪਾਤੀ ਰਵੱਈਆ ਲੋਕਾਂ ਦੀ ਗੱਲ ਨਾ ਰੱਖਣ ਦੇ ਨਹੀਂ ਇਹ ਸਾਰੇ ਬੜੇ ਵੱਡੇ ਮੁੱਦੇ ਅੱਜ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਹੱਕ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ BJP ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਉਹਨਾਂ ਦੇ 6ਵਾਂ ਪੇ ਕਮਿਸ਼ਨ ਲਾਗੂ ਕਰਨਾ ਔਰ ਜਿਹੜੇ DA ਦੀਆਂ ਜਿੰਨੀਆਂ ਕਿਸ਼ਤਾਂ ਰਹਿੰਦੀਆਂ ਜਿਹੜਾ ਕੋਈ 5,000 ਕਰੋੜ ਰੁਪਈਆ ਉਹਨਾਂ ਨੂੰ ਦਿਵਾਉਣ ਦੇ ਲਈ ਔਰ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਨ ਦੇ ਲਈ ਅੱਜ ਅਕਾਲੀ ਦਲ ਨੇ ਜਿਹੜਾ ਇਹ ਰੋਸ ਮੁਜ਼ਾਹਰਾ ਕੀਤਾ ਔਰ ਇਹ ਰੋਸ ਮੁਜ਼ਾਹਰਾ ਉਹਨਾਂ 'ਚ ਜਾਰੀ ਰਹੂਗਾ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਮੁਲਾਜ਼ਮਾਂ ਦੀ ਭੈੜੀ ਹਾਲਤ ਕਰਤੀ ਇਸ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿੱਦਣ ਦੀ 3 ਸਾਲ ਤੋਂ ਸਰਕਾਰ ਆਈ ਹੈ ਉਸੇ ਦਿਨ ਮੁਲਾਜ਼ਮ ਤਰਫੇ ਨਾ ਉਹਨਾਂ ਨੂੰ ਪੇ ਕਮਿਸ਼ਨ ਦਿੱਤਾ ਨਾ ਉਹਨਾਂ ਨੂੰ ਕੋਈ DA ਦੀ ਕਿਸ਼ਤ ਦਿੱਤੀ ਜਦੋਂ ਵਿਚਾਰੇ ਆਪਣੀਆਂ ਮੰਗਾਂ ਮੰਗਣ ਵਾਸਤੇ ਕਿਤੇ ਐਜੀਟੇਸ਼ਨ ਕਰਦੇ ਨੇ ਉਹਨਾਂ ਦੇ ਪਾਣੀ ਦੀਆਂ ਪਿਛਾੜਾਂ ਡਾਂਗਾਂ ਸੋਟੇ ਉਹਨਾਂ ਦੇ ਪੈ ਰਹੇ ਨੇ ਮੈਂ ਸਮਝਦਾ ਇਹਨਾਂ ਨੂੰ ਦੇਣਾ ਤਾਂ ਕੀ ਉਲਟਾ 200 ਰੁਪਇਆ ਪਰ ਮਹੀਨਾ ਉਹਨਾਂ ਦੀ ਤਨਖਾਹ ਦੇ ਵਿੱਚੋਂ ਕੱਟਿਆ ਜਾ ਰਿਹਾ ਸੋ ਬੁਰੀ ਹਾਲਤ ਕਰਤੀ ਮੁਲਾਜ਼ਮਾਂ ਦੀ ਇਹ ਸਰਕਾਰ ਨੇ ਜਿੰਨੀ ਦੇਰ ਸਰਕਾਰ ਉਹਨਾਂ ਮੁਲਾਜ਼ਮਾਂ ਨੂੰ ਕੋਈ ਰਾਹਤ ਨਹੀਂ ਦਿੰਦੀ ਉਹਨਾਂ ਦੀ ਹੱਕੀ ਮੰਗਾਂ ਨਹੀਂ ਮੰਨਦੀ ਅਸੀਂ ਇਸ ਸਰਕਾਰ ਨੂੰ ਟਿੱਕੇ ਨਹੀਂ ਬੈਠਣ ਦਵਾਂਗੇ ਮੁਲਾਜ਼ਮ ਦੇ ਨਾਲ ਧੱਕਾ ਪੰਡਿਤ ਜਵਾਹਰ ਲਾਲ ਨਹਿਰੂ ਇੰਦਰਾ ਗਾਂਧੀ ਸੋਨੀਆ ਗਾਂਧੀ ਰਾਜੀਵ ਗਾਂਧੀ ਇਹ ਜਦ ਖੁੱਲ ਗਿਆ ਉਹਨੂੰ ਫੇਰ ਬੰਦ ਕਰਾਉਣ ਦੀ ਸਾਜ਼ਿਸ਼ਾਂ ਅੱਜ ਪੰਜਾਬ 'ਚ ਚੱਲ ਰਹੀਆਂ ਨੇ ਔਰ ਇਹੀ ਲੇਟੈਸਟ ਮਿਸਾਲ ਇਹ ਠੀਕ ਹੈ ਮੈਂ ਉਸ ਗੱਲ 'ਚ ਵਾਰ ਵਾਰ ਨਹੀਂ ਜਾਂਦਾ GGP ਦਾ ਬਿਆਨ ਆਇਆ ਉਹਨੇ ਮਾਫ਼ੀ ਮੰਗ ਲਈ ਮਗਰ ਅੱਜ ਅਫਸੋਸ ਦੀ ਗੱਲ ਇਹ ਹੈ ਕਿ ਲੋ ਸਾਹਿਬ ਨੇ ਸਿਰਫ ਇੰਨੀ ਗੱਲ ਕੀਤੀ ਕਿ ਮੈਂ ਕਿਸੇ ਦਾ ਇਹਦੇ 'ਚ ਗਲਤੀ ਨਹੀਂ ਕਰਦਾ ਮੈਂ ਇੰਨੀ ਗੱਲ ਚਾਹੁੰਦਾ ਕਿ ਕਾਂਗਰਸ ਸਰਕਾਰ ਇਸ ਐਕਸ਼ਨ ਨੂੰ ਕੰਡੈਮ ਕਰੇ ਕਿਹੜੇ ਐਕਸ਼ਨ ਨੂੰ ਕਿ ਧਾਰੀਵਾਲ ਥਾਣਾ ਉੱਥੋਂ ਦਾ SHO ਉਹ ਲਾਇਆ ਕਿਹਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹ SSP ਕਿਹਨੇ ਲਾਏ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ ਉਹ SSP ਅਤੇ SHO ਦੀ ਤਰਫਦਾਰੀ ਕਰਤੀ ਮਗਰ ਉਹਦੇ ਐਕਸ਼ਨ ਨੂੰ ਨਹੀਂ ਕੰਡੈਮ ਕੀਤਾ ਇਹ ਕਹਿੰਦੇ ਜੀ IB ਦੀ ਚਿੱਠੀ ਆਈ ਹੈ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸੈਂਟਰ ਤਾਂ ਕਈ ਫੈਸਲੇ ਕਰਦੀ ਹੈ ਅਸੀਂ ਇਹਦੇ ਮੁੱਦੇ 'ਤੇ ਇਹਨਾਂ ਨੇ ਉਹਦਾ ਵਿਰੋਧ ਕੀਤਾ
ਤੁਸੀਂ ਕਦ ਤੋਂ ਆਈ ਪੀ ਦੀ ਚਿੱਠੀ ਇੱਕ ਮਿੰਟ ਚ ਮੰਨਣ ਲੱਗ ਗਏ? ਸਿਰਫ ਤੇ ਸਿਰਫ ਜੇ ਖਬਰ ਲੱਗ ਗਈ ਇਸ ਖਬਰ ਨੂੰ ਡਿਫਲੈਕਟ ਕਰਨ ਵਾਸਤੇ ਗੱਲ ਸੈਂਟਰ ਤੇ ਪਾ ਦਿੱਤੀ ਔਰ ਸੈਂਟਰ ਦੀ ਕਿਸੇ ਏਜੰਸੀ ਨੇ ਜੇ ਪੁੱਛ ਗਿੱਛ ਕਰਨੀ ਹੋਵੇ ਦੇ ਹੈਵ ਓਵਰ ਰਾਈਡਿੰਗ ਪਾਵਰਸ ਉਹ ਸਿੱਧੇ ਜਾ ਕੇ ਪੁੱਛ ਗਿੱਛ ਕਰ ਸਕਦੇ ਸੀ। ਐਸ ਐਚ ਓ ਲੈਵਲ ਬੰਦੇ ਨੂੰ ਨਹੀਂ ਕਹਿਣ ਦੀ ਲੋੜ ਪੈਣੀ ਸੀ। ਇਸ ਤਰੀਕੇ ਦਾ ਝੂਠ, ਇਸ ਤਰੀਕੇ ਦੀ ਮਿਸਲੀਡਿੰਗ ਇਨਫੋਰਮੇਸ਼ਨ ਵਿਧਾਨ ਸਭਾ ਚ ਦਿੱਤੀ ਜਾ ਰਹੀ ਹੈ ਸਿਰਫ ਤੇ ਸਿਰਫ ਸੁਖਜਿੰਦਰ ਸਿੰਘ ਰੰਧਾਵਾ, ਸੰਤੋਖ ਸਿੰਘ ਰੰਧਾਵੇ ਦਾ ਪੁੱਤਰ, ਜਿਹੜਾ ਕਹਿੰਦਾ ਸੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਜਦੋਂ ਇੰਦਰਾ ਗਾਂਧੀ ਨੇ ਕੀਤਾ ਉਹ ਸਹੀ ਕੀਤਾ ਹੈਗੀ ਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਰੰਧਾਵਾ ਸਾਹਿਬ ਜਿਨ੍ਹਾਂ ਨੇ ਸਵੇਰੇ ਐਸ ਐਸ ਪੀ ਨੇ ਦੱਸਿਆ ਹਾਊਸ ਦੇ ਅੰਦਰ ਕਿ ਮੈਂ ਗੱਲ ਕੀਤੀ ਐਂਡ ਐਸ ਐਸ ਪੀ ਨੇ ਦੱਸਤਾ ਵੀ ਇਹ ਆਈ ਪੀ ਦੀ ਲੈਟਰ ਆਈ ਹੈ, ਆਈ ਪੀ ਦੀ ਲੈਟਰ ਜੀ ਨੂੰ ਜਾਵੇ ਐਂਡ ਮੁੱਖ ਮੰਤਰੀ ਜਿਨ੍ਹਾਂ ਦੇ ਕੋਲ ਹੋਮ ਮਿਨਿਸਟਰੀ ਵੀ ਆ, ਗ੍ਰਹਿ ਵਿਭਾਗ, ਉਹ ਕੀ ਕਰ ਰਹੇ? ਉਹ ਇੱਡੇ ਮਹਾਨ ਅਸਥਾਨ ਨੂੰ ਜਾਂਦੇ ਕੋਰੀਡੋਰ ਵਾਸਤੇ ਤਰ੍ਹਾਂ ਤਰ੍ਹਾਂ ਦੇ ਬਿਆਨਾਂ, ਉਹਨਾਂ ਦੇ ਸੂਬੇ ਦੀ ਪੁਲਿਸ ਫੜਫੜ ਸੰਗਤ ਨੂੰ ਥਾਣਿਆਂ 'ਚ ਬੰਦ ਕਰ ਰਹੀ ਹੈ ਅਤੇ ਉਹ ਅੱਜ ਸਦਨ ਦੇ ਵਿੱਚੋਂ ਕਹਿ ਰਹੇ ਹਨ। ਸੋ ਇਹ ਪ੍ਰੀ ਪਲੈਨਡ ਸਾਜਿਸ਼ ਆ। ਇਸ ਸਾਜਿਸ਼ ਦੇ ਤਹਿਤ ਕੋਰੀਡੋਰ ਨੂੰ ਬੰਦ ਕਰਨ ਵਾਸਤੇ ਸਕੀਮ ਸੂਬੇ ਦੀ ਸਰਕਾਰ ਅਤੇ ਦੇਸ਼ ਦੀ ਸਰਕਾਰ ਘੱਟ ਗਈ। ਉਹਦੇ ਨਾਲ ਕਦੇ ਕੋਈ ਸਮਝੌਤਾ ਨਹੀਂ ਕਰਦਾ। ਉਹ ਵੀ ਨਵਜੋਤ ਸਿੰਘ ਉੱਪਰ ਦਾ ਜਿਹੜਾ ਰਾਜਨੀਤੀ ਦੇ ਵਿੱਚ ਚੰਦ ਲੋਕ ਹੈ ਜਿਹੜੇ ਪੈਸ਼ਨੇਟ ਹੋ ਗਏ, ਜਿਹਨਾਂ ਦਾ ਕੋਈ ਹੋਰ ਪੈਸੇ ਹੋਣਾ ਨਹੀਂ ਰਾਜਨੀਤੀ ਦੇ ਵਿੱਚੋਂ, ਅਤੇ ਅੱਜ ਉਹ ਕਾਂਗਰਸ ਦੀ ਪ੍ਰਧਾਨ ਸੋਨੀਆ ਗਾਂਧੀ ਕੋਲ ਹੈ, ਉਹਦਾ ਇੰਟਰਨਲ ਮਸਲਾ। ਔਰ ਮੈਂ ਇਹ ਕਹੂੰਗਾ ਕਿ ਸੈਲਫ ਰਿਸਪੈਕਟ ਨੂੰ ਇਹ ਪਹੁੰਚੀ ਹੋਵੇ, ਉੱਥੇ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਕੀ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਨਾਲ, ਸੋਨੀਆ ਗਾਂਧੀ ਨਾਲ ਜਾਂ ਰਾਹੁਲ ਗਾਂਧੀ ਜੀ ਨਾਲ ਕੀਤੀਆਂ, ਇਸ ਬਾਰੇ ਮੈਨੂੰ ਜਾਣਕਾਰੀ ਨਹੀਂ। ਲੇਕਿਨ ਹਾਂ, ਬਹੁਤ ਚੰਗੀ ਗੱਲ ਹੈ, ਮੈਂ ਸਿੱਧੂ ਸਾਹਿਬ ਦਾ ਧੰਨਵਾਦ ਕਰਦਾ। ਪੰਜਾਬ ਦੇ ਰੋਡ ਮੈਪ ਦੀ ਗੱਲ ਹੈ, ਕਿਉਂਕਿ ਰੋਜ਼ਾਨਾ ਮੈਨੂੰ ਲੱਗਦਾ ਕਿ ਸਾਨੂੰ ਜ਼ਰੂਰਤ ਹੈ ਆਪਣੇ ਕੰਮਾਂ ਨੂੰ ਸੁਧਾਰ। ਬਹੁਤ ਕੰਮ ਚੰਗੇ ਹੋਏ ਹੈ ਸਰਕਾਰ ਵੱਲੋਂ ਕੀਤੇ ਗਏ, ਬਹੁਤ ਕੰਮਾਂ ਦੀ ਹਜੇ ਜ਼ਰੂਰਤ ਹੈ ਜਿਹਦੇ ਪਿੱਛੇ ਸਾਨੂੰ ਪੰਜਾਬ ਦੀ ਜਨਤਾ ਤੱਕ ਰਹੀ ਹੈ। ਉਹ ਸਾਡੇ 'ਤੇ ਨਜ਼ਰ ਬਣਾਏ ਹੋਏ ਨੇ ਕਿ ਅਸੀਂ ਪੰਜਾਬ ਦੇ ਅੰਦਰ ਸੱਤਾ ਸਰਕਾਰ 'ਚ ਆਏ ਸਾਂ, 80 ਸੀਟਾਂ ਸਾਡੇ ਕੋਲ ਨੇ, ਲੋਕਾਂ ਦੀਆਂ ਬੜੀਆਂ ਉਮੀਦਾਂ ਨੇ। ਅਗਰ ਕੋਈ ਲੋਕਾਂ ਦੀਆਂ ਉਮੀਦਾਂ ਦਾ ਰੋਡ ਮੈਪ ਹੈ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ ਸਾਨੂੰ ਬੜਾ ਇਸ ਗੱਲ ਦਾ ਫਾਇਦਾ ਹੋਣ ਵਾਲਾ ਹੈ। ਪੰਜਾਬ ਦੇ ਅੰਦਰ ਅਸੀਂ ਦੁਬਾਰਾ ਸੱਤਾ ਸਰਕਾਰ 'ਤੇ ਦੁਬਾਰਾ ਵਾਪਸ ਆ ਸਕਦੇ ਹਾਂ ਕਿ ਅਗਰ ਜਨਤਾ ਦਾ ਰੋਡ ਮੈਪ, ਜਨਤਾ ਦੀਆਂ ਮੰਗਾਂ, ਜਨਤਾ ਦੀਆਂ ਡਿਮਾਂਡਸ, ਲੋਕਾਂ ਦੇ ਮੁੱਦੇ ਅਸੀਂ ਹੱਲ ਕਰਾਂਗੇ ਤਾਂ ਮੈਨੂੰ ਲੱਗਦਾ ਉਹਦੀ ਲੋੜ ਹੈ। ਔਰ ਕੋਈ ਵੀ ਆਦਮੀ ਪਰਫੈਕਟ ਨਹੀਂ, ਕੋਈ ਸਰਕਾਰ ਪਰਫੈਕਟ ਨਹੀਂ, ਹਰ ਵਿਅਕਤੀ ਰੋਜ਼ਾਨਾ ਕੋਈ ਨਾ ਕੋਈ ਚੀਜ਼ ਸਿੱਖਦਾ। ਅਗਰ ਮੈਂ ਕਹਾਂ ਕਿ ਸਭ ਕੁਛ ਠੀਕ ਹੈ ਤਾਂ ਮੈਨੂੰ ਲੱਗਦਾ ਕਿ ਦੁਬਾਰਾ ਉਹਦੇ 'ਚ ਵੀ ਸੁਧਾਰ ਲਿਆਉਣ ਦੀ ਲੋੜ ਹੈ। ਕਦੇ ਵੀ ਆਦਮੀ ਕਵੇ ਕਿ ਮੈਂ ਫਲਾਣੀ ਚੀਜ਼ ਕਰੀ, ਸਾਨੂੰ ਪੁੱਛਣੀ ਚਾਹੀਦੀ ਕਿ ਇਹਦੇ 'ਚ ਕਮੀ ਕੀ ਰਹਿ ਗਈ। ਐਡਾ ਵੱਡਾ ਕੰਮ ਹੈ ਪੰਜਾਬ ਸਰਕਾਰ ਦਾ, ਬਹੁਤ ਕਮੀਆਂ ਰਹਿ ਜਾਂਦੀਆਂ। ਸੋ ਬਹੁਤ ਅੱਛੀ ਗੱਲ ਹੈ, ਮੈਂ ਮਤਲਬ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਪੰਜਾਬ ਦਾ ਜਿਹੜਾ ਬਣਾਇਆ। ਰਾਜੀਵ, ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਕੋਈ ਵੱਡਾ ਅਹੁਦਾ ਦੇ ਕੇ ਮੁੜ ਕੈਬਨਿਟ ਦੇ ਵਿੱਚ ਵਾਪਸ ਲਿਆਉਣਾ ਚਾਹੀਦਾ ਹੈ? ਬਾਕੀ ਯੂਪੀ ਜਿਹੜਾ ਜਿਹਾ ਵੀ ਮੁੱਖ ਨਜ਼ਰ ਆ ਰਿਹਾ ਹੈ ਉਹਨਾਂ ਨੂੰ ਵੀ ਸਟੀਕ ਪ੍ਰੋਬਲਮ ਸੀ। ਮੈਨੂੰ ਲੱਗਦਾ ਕਿਸੇ ਵੱਡੇ ਅਹੁਦੇ ਨਾਲ ਵੀ ਜਵਾਬ ਨਹੀਂ ਦਿੱਤਾ ਜਾ ਸਕਦਾ ਜਾਂ ਕਿਸੇ ਦੇ ਗੱਲ ਦਾ ਪਤਾ ਨਹੀਂ ਚੱਲਦਾ। ਨਵਜੋਤ ਸਿੰਘ ਸਿੱਧੂ ਨੂੰ ਪੂਰੀ ਦੁਨੀਆ ਦੇ ਵਿੱਚ ਲੋਕ ਪਸੰਦ ਕਰਦੇ ਨੇ, ਪੰਜਾਬ ਦੇ ਲੋਕ ਪਸੰਦ ਕਰਦੇ ਨੇ। ਬਹੁਤ ਵੱਡਾ ਰੁਤਬਾ ਹੈ ਨਵਜੋਤ ਸਿੰਘ ਸਿੱਧੂ ਦਾ। ਅਗਰ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਊਗੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਪਰ ਬੰਦਾ ਇਕੱਲੇ ਰੁਤਬੇ ਨਾਲ ਵੱਡਾ ਨਹੀਂ ਹੋ ਸਕਦਾ। ਬੰਦੇ ਦਾ ਇਖਲਾਕ, ਬੰਦੇ ਦੀ ਇਮਾਨ ਵੱਡਾ ਹੋਣਾ ਚਾਹੀਦਾ। ਉਹਦੇ ਵਿੱਚ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਪਰਫੈਕਟ ਬੈਠੇ ਨੇ। ਅਖਬਾਰ ਦੇ ਵਿੱਚ ਇਸ ਤਰ੍ਹਾਂ ਨਾਲ ਖਬਰ ਲੱਗੀ ਹੈਗੀ ਹੈ ਕਿ ਜਿਹੜੇ ਸ਼ਰਧਾਲੂ ਕਰਤਾਰਪੁਰ ਸਾਹਿਬ ਤੋਂ ਵਾਪਸ ਆ ਰਹੇ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਆਤੰਕਵਾਦੀਆਂ ਨੂੰ ਪੁੱਛਦੇ ਨੇ ਉਹਨਾਂ ਤੋਂ ਸੁਭਾਅ ਦੇ ਕਦੀ ਪੁੱਛਗਿੱਛ ਨਹੀਂ ਕੀਤੀ ਜਾ ਰਹੀ। ਜਿਹੜੇ ਵੀ ਕਰਤਾਰਪੁਰ ਸਾਹਿਬ ਦਾ ਹੱਥ 'ਚ ਕਿਤੇ ਸ਼ਰਧਾਲੂ ਜਾ ਰਹੇ ਨੇ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ ਜਾਂਦਾ ਅਤੇ ਉਹਨਾਂ ਨੂੰ ਥਾਣਿਆਂ 'ਚ ਲਿਜਾਇਆ ਜਾ ਰਿਹਾ, ਥਾਣਿਆਂ ਦੇ ਵਿੱਚ ਲਿਜਾ ਲਾਇਆ ਬੁਲਾਇਆ ਜਾ ਰਿਹਾ ਕਿ ਤੁਸੀਂ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਆਇਆ, ਤੁਸੀਂ ਆਤੰਕਵਾਦੀ ਬਣ। ਅਤੇ ਜਿਸ ਮੌਕੇ ਲੋਕਾਂ ਨੇ ਜਾ ਕੇ ਪੁੱਛਿਆ ਕਿ ਤੁਹਾਡੇ ਕੋਲ ਕਿਹੜੇ ਆਰਡਰ ਨੇ, ਇਹ
ਕਰਕੇ ਉਹਨਾਂ ਨੂੰ ਆ ਦੇਖੋ ਅਖਬਾਰ ਦੇ ਵਿੱਚ ਪੰਜਾਬੀ ਟ੍ਰੂ ਦੀ ਖਬਰ ਹੈ ਉੱਥੋਂ ਦੇ ਐਸ ਐਚ ਓ ਨੇ ਕਿਹਾ ਕਿ ਸਾਨੂੰ ਹਾਈਕਮਾਂਡ ਤੋਂ ਹੁਕਮ ਹੈ ਅਸੀਂ ਉਹਦੇ ਮੁਕਾਬਲ ਕਰ ਰਹੇ ਸੋ ਮੈਂ ਸਮਝਦਾ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੀ ਪਵਿੱਤਰ ਧਰਤੀ ਹੈ ਲੱਖਾਂ ਲੋਕਾਂ ਨੇ ਅਰਦਾਸਾਂ ਕਰਨ ਤੋਂ ਬਾਅਦ ਇਹ ਲਾਂਘਾ ਸਾਨੂੰ ਮਿਲਿਆ ਸੀ ਹੁਣ ਇਹਦਾ ਮਤਲਬ ਜਿਹੜੇ ਲੋਕ ਉੱਥੇ ਜਾਣ ਤੋਂ ਅੱਤਵਾਦੀ ਬਣ ਰਹੇ ਨੇ ਅਸੀਂ ਸਾਰੇ ਹਾਊਸ ਦੇ ਬੰਦੇ ਤੁਸੀਂ ਪ੍ਰੈਸ ਵਾਲੇ ਬਹੁਤ ਸਾਰੇ ਗਏ ਹੋਵੋਗੇ ਕਿ ਆਪਾਂ ਜਿਹੜੇ ਲੋਕ ਉੱਥੇ ਗਏ ਹਾਂ ਸਾਰੇ ਅੱਤਵਾਦੀ via corridor during inspections of postal of their visit of Sweden was not impressed me. They didn't know the impressed shared with us. ਅਤੇ ਸਾਡੇ ਨਾਲ ਤੁਸੀਂ ਇਹਨੂੰ ਸ਼ੇਅਰ ਕਰੋ ਕਿ ਜਿਹੜੇ ਬੰਦੇ ਜਿਹੜੇ ਉਹਦੇ ਰਣਜੀਤ ਸਿੰਘ ਸਨ ਆਫ ਗੁਰੂ ਨਾਨਕ ਸਿੰਘ ਵਿਲੇਜ ਡੇਲੀਵਲ ਡੁਗਰਾ ਤਹਿਸੀਲ ਗੁਰਦਾਸਪੁਰ ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਉਹਨਾਂ ਦਾ ਸਰ ਦਿੱਤਾ ਸੁਖਦੀਪ ਸਿੰਘ ਸਨ ਆਫ ਕਸ਼ਮੀਰ ਸਿੰਘ ਵਿਲੇਜ ਦੋਵਾਂ ਪੁਲਿਸ ਸਟੇਸ਼ਨ ਧਾਲੀਵਾਲ ਇਹਦਾ ਪਿੰਡਾਂ ਦਾ ਕਿਹਾ ਸਰਬਜੀਤ ਸਿੰਘ ਸਨ ਆਫ ਕੁਲਵਿੰਦਰ ਸਿੰਘ ਵਿਲੇਜ ਕਲਾਨੋ ਆਈ ਟੀ ਆਈ ਵੈਬਸਾਈਟ ਇੱਥੇ ਨਿਊ ਕੋਟਲੀ ਰੋਡ ਅਤੇ ਗੁਰਦਾਸਪੁਰ ਉਹਦੇ ਬਾਅਦ ਤੀਜਾ ਚੌਥਾ ਦਿੱਤਾ ਗੁਰਜੀਤ ਸਿੰਘ ਸਨ ਆਫ